ਧਰਮ ਦੇ ਵਿੱਚ ਢਾਡੀ ਸੰਗੀਤ ਦੀ ਅਹਿਮ ਭੂਮਿਕਾ ਮੰਨੀ ਜਾਂਦੀ ਹੈ। ਇਸ ਸੰਗੀਤਕ ਵਿਧੀ ਦੁਆਰਾ ਸਿੱਖ ਇਤਿਹਾਸ ਬਾਰੇ ਲੋਕਾਂ ਨੂੰ ਦੱਸਿਆ ਜਾਂਦਾ ਹੈ। ਇਸੇ ਤਹਿਤ ਪਿੰਡ ਭੁਮੱਦੀ ਨਜ਼ਦੀਕ ਖੰਨਾ ਵਿਖੇ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ 6ਵੀਂ ਵਿਖੇ ਚੌਥਾ ਢਾਡੀ ਦਰਬਾਰ ਕਰਵਾਇਆ ਗਿਆ। ਇਸ ਢਾਡੀ ਦਰਬਾਰ ਦੀ ਰਹਿਨੁਮਾਈ ਇਸੇ ਪਿੰਡ ਦੇ ਦੇਸ਼ ਵਿਦੇਸ਼ ਵਿੱਚ ਨਾਮਣਾ ਖੱਟਣ ਵਾਲੇ ਗਿਆਨੀ ਤਰਲੋਚਨ ਸਿੰਘ ਭੁਮੱਦੀ ਨੇ ਕੀਤੀ, ਜਿਨ੍ਹਾਂ ਨੇ ਇਸ ਢਾਡੀ ਬਾਰਾਂ ਦੇ ਦੁਆਰਾ ਪੂਰੀ ਦੁਨੀਆ ਦੇ ਵਿੱਚ ਇਸ ਪਿੰਡ ਦਾ ਨਾਂ ਰੋਸ਼ਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੁਮੱਦੀ ਪਾਤਸ਼ਾਹੀ 6ਵੇਂ ਗੁਰਦੁਆਰਾ ਡੇਰਾ ਸਾਹਿਬ ਵਿਖੇ ਚੌਥਾ ਮਹਾਨ ਢਾਡੀ ਦਰਬਾਰ ਕਰਵਾਇਆ ਗਿਆ। ਇਸ ਵਿੱਚ 7 ਢਾਡੀ ਜਥਿਆਂ ਨੇ ਹਿੱਸਾ ਲਿਆ ਅਤੇ ਸਮੂਹ ਸੰਗਤਾਂ ਨੇ ਹਿੱਸਾ ਲਿਆ। ਸਾਰੇ ਸੰਗਤ ਦਾ ਸਮੂਹ ਨਗਰ ਵਾਸੀਆਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਬੜਾ ਅਹਿਮ ਸਵਾਲ ਆ ਵੀ ਇਸ ਢਾਡੀ ਦਰਬਾਰ ਨੂੰ ਕਿਉਂ ਕੀਤਾ ਗਿਆ, ਕੀ ਕਾਰਨ ਆ ਵੀ ਢਾਡੀ ਦਰਬਾਰ ਕਿਉਂ ਅਸੀਂ ਔਰਗੇਨਾਈਜ਼ ਕੀਤਾ? ਮੈਂ ਸਮਝਦਾ ਵੀ ਸਿੱਖੀ ਨੂੰ ਪ੍ਰਚਾਰਨ ਵਾਸਤੇ, ਨੌਜਵਾਨ ਵਰਗ ਨੂੰ ਸਿੱਖੀ ਨਾਲ ਜੋੜਨ ਵਾਸਤੇ ਅੱਜ ਇਹੋ ਜਿਹੇ ਢਾਡੀ ਦਰਬਾਰ ਕਰਨ ਦੀ ਅਤਿਅੰਤ ਲੋੜ ਆ, ਕਿਉਂਕਿ ਢਾਡੀ ਕਲਾ ਇੱਕ ਐਸੀ ਕਲਾ ਜਿਹੜੀ ਲੋਕ ਹਿਰਦਿਆਂ ਦੇ ਬਹੁਤ ਨੇੜੇ ਆ। ਸਿੱਖ ਨੌਜਵਾਨ ਨੇ ਜਿਹੜੇ ਜਾਂ ਆਮ ਵੀ ਜਿਹੜਾ ਨੌਜਵਾਨ ਬੱਚੇ ਬੱਚੀਆਂ ਨੇ ਉਹ ਕਿਸੇ ਜਾਣੇ ਜਾਣ ਜਾਣੇ ਕਾਰਨ ਸਿੱਖ ਧਰਮ ਤੋਂ ਦੂਰ ਜਾ ਰਹੇ ਨੇ ਅਤੇ ਸਾਡਾ ਸਾਰਿਆਂ ਦਾ ਰਲ ਮਿਲ ਕੇ ਉਪਰਾਲਾ ਇਹ ਹੈ। ਗੁਰਦੁਆਰਾ ਸਾਹਿਬ ਬਣਾਉਣ ਦਾ ਵੀ ਤਾਂ ਹੀ ਫਾਇਦਾ ਜੇ ਉਹਦੇ ਵਿੱਚ ਬੈਠਣ ਵਾਲੇ ਅਸੀਂ ਬੱਚੇ ਪੈਦਾ ਕਰੀਏ ਅਤੇ ਉਹ ਬੱਚੇ ਸਿੱਖ ਸਜਣ। ਇਸੇ ਪ੍ਰਾਪਤੀ ਨੂੰ ਕਰਨ ਵਾਸਤੇ ਅਸੀਂ ਇਹ ਢਾਡੀ ਦਰਬਾਰ ਔਰਗੇਨਾਈਜ਼ ਕਰ